ਤੇ ਹਜ਼ਰਤ ਉਮਰ ਇਬਨ ਖਤਾਬ ਰਜ਼ੀ ਅੱਲਾਹ ਤਾਲਾ ਨੂੰ ਗੁਸਲ ਕਰਦੇ ਨੇ। ਇਹ ਪਾਕ ਕਿਤਾਬ ਕੱਲੇ ਪਾਕ ਰਹਿਮਾਨ ਦੀ ਇਹਨੂੰ ਨਹੀਂ ਸਮਝ ਸਕਦੇ ਜਿਹੜੇ ਮੁਸ਼ਰਕ ਨਾਦਾਨ ਨੇ। ਤੇ ਹਜ਼ਰਤ ਫਾਤਮਾ ਜਿਸ ਵਕਤ ਆਪਣੇ ਭਾਈ ਨੂੰ ਕਹਿਣ ਲੱਗੀ ਕਿ ਜਿਹੜੇ ਮੁਸ਼ਰਕ ਨੇ ਉਹਨਾਂ ਨੂੰ ਨਹੀਂ ਪਤਾ ਕਿ ਇਸ ਕਲਾਮ ਦੇ ਅੰਦਰ ਕੀ ਲਿਖਿਆ ਹੋਇਆ ਵਾ, ਤੇ ਹਜ਼ਰਤ ਉਮਰ ਇਬਨ ਖਤਾਬ ਰਜ਼ੀ ਅੱਲਾਹ ਤਾਲਾ ਅਨਹੁ ਫੌਰਨ ਗੁਸਲ ਕਰਕੇ ਆਏ। ਜਦੋਂ ਗੁਸਲ ਕਰਕੇ ਆਏ ਤੇ ਭੈਣ ਜਿਹੜਾ ਨਾ ਕੁਰਾਨੇ ਪਾਕ ਦੀ ਇਹ ਆਯਾਤ ਜਿਹੜੀਆਂ ਨੇ ਪੜ੍ਹਨਾ ਸ਼ੁਰੂ ਕਰ ਦਿੰਦੀਆਂ ਨੇ। ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਤੋਹਾ ਮਾ ਅਨਜ਼ਲਨਾ ਅਲੈਕਲ ਕੁਰਾਨ ਲਿਤਸ਼ਕਾ ਇਲਾ ਤਜ਼ਕਿਰਤਲ ਲਿਮਨ ਯਖਸ਼ਾ ਤਨਜ਼ੀਲਮ ਮਿਮਨ ਖਲਕਲ ਅਰਜ਼ਾ ਵਸਮਾਵਾਤਿਲ ਉਲਾ ਅਰਰਹਮਾਨੁ ਅਲਲ ਅਰਸ਼ ਇਸਤਵਾ ਲਹੂ ਮਾ ਫਿਸ ਸਮਾਵਾਤਿ ਵਮਾ ਫਿਲ ਅਰਜ਼ ਵਮਾ ਬੈਨਹੁਮਾ ਵਮਾ ਤਹਤ ਸੁਰਾ। ਤੇ ਮੌਲਾਨਾ ਸਾਹਿਬ ਆਪਣੀ ਜ਼ੁਬਾਨ ਦੇ ਅੰਦਰ ਫਰਮਾਉਂਦੇ ਨੇ ਤੁਹਾ ਦੀਆਂ ਐਤਾਂ ਹਜੇ ਪਹਿਲੀ ਆਈਆਂ ਸੀ, ਫਾਤਮਾ ਚਾ ਪੜ ਕੇ ਆਪਣੇ ਵੀਰ ਨੂੰ ਸੁਣਾਈਆਂ ਸੀ। ਇਹ ਕੁਰਾਨ ਦੀਆਂ ਆਯਾਤਾਂ ਹਜੇ ਪਹਿਲੀਆਂ ਹੀ ਪਹਿਲੀਆਂ ਸੀ, ਤੁਹਾ ਦੀਆਂ ਐਤਾਂ ਹਜੇ ਪਹਿਲੀ ਆਈਆਂ ਸੀ, ਫਾਤਿਮਾ ਚਾ ਪੜ ਕੇ ਆਪਣੇ ਵੀਰ ਨੂੰ ਸੁਣਾਈਆਂ ਸੀ। ਛਮ ਛਮ ਰੋਵੇ ਨਾਲੇ ਦਿੰਦਾ ਦੁਹਾਈਆਂ ਸੀ, ਆਸੂਆਂ ਦੇ ਨਾਲ ਦਾੜੀ ਭਿੱਜ ਗਈ ਸਰਦਾਰ ਦੀ, ਜੋਗ ਮਦੀਨੇ ਵਾਲੇ ਅਹਿਮਦ ਸਰਦਾਰ ਦੀ।